ਪੰਜਾਬ ਬਿਜ਼ਨਸ ਪਲਾਨ ਵਿੱਚ। ਮੈਂ ਸੁਖਵੀਰ ਕੌਰ ਆਪ ਜੀ ਨੂੰ ਖੇਤੀ ਜਾਂ ਇਸ ਨਾਲ ਜੁੜੇ ਵਪਾਰਿਕ ਧੰਦਿਆਂ ਬਾਰੇ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਾਂਗੀ ਕਿ ਕਿਵੇਂ ਆਪਾਂ 1 ਜਾਂ 2 ਏਕੜ ਜ਼ਮੀਨ ਤੋਂ ਜ਼ਿਆਦਾ ਮੁਨਾਫਾ ਪ੍ਰਾਪਤ ਕਰ ਸਕਦੇ ਹਾਂ। Dairy farming a profitable business। ਕੀ ਤੁਸੀਂ ਵੀ ਬਣਨਾ ਚਾਹੁੰਦੇ ਹੋ ਮਿਲੀਨੀਅਰ? ਅਸੀਂ ਤੁਹਾਨੂੰ ਨੈਚੁਰਲ ਐਂਡ ਨਾਨ ਨੈਚੁਰਲ ਤਰੀਕਿਆਂ ਨਾਲ ਖੇਤੀ ਕਰਕੇ ਪੈਸੇ ਕਮਾਉਣ ਬਾਰੇ ਵੀ ਦੱਸਿਆ ਕਰਾਂਗੇ। ਫਿਲਹਾਲ ਅਸੀਂ ਤੁਹਾਨੂੰ ਡੈਰੀ ਨਾਲ ਜੁੜੇ ਵਪਾਰ ਬਾਰੇ ਦੱਸਦੇ ਹਾਂ। ਡੈਰੀ ਫਾਰਮਿੰਗ ਇੱਕ ਐਕਟਿਵ ਇਨਕਮ ਵਾਲਾ ਬਿਜ਼ਨਸ ਹੈ, ਪਰ ਇਹ ਫਸਲੀ ਖੇਤੀਬਾੜੀ ਨਾਲੋਂ ਕਿਤੇ ਚੰਗਾ ਹੈ ਕਿਉਂਕਿ ਇਸ ਨਾਲ ਸਾਨੂੰ ਆੜ੍ਹਤੀਆਂ ਦੇ ਕਰਜ਼ੇ ਤੋਂ ਰਾਹਤ ਮਿਲਦੀ ਹੈ ਅਤੇ ਇਹ ਆਪਣੇ ਆਪ ਵਧਣ ਵਾਲਾ ਵਪਾਰ ਹੈ। ਬਿਜ਼ਨਸ ਟ੍ਰੇਨਿੰਗ। ਸੋ ਇਸ ਦੇ ਲਈ ਜ਼ਰੂਰੀ ਗੱਲਾਂ ਬਾਰੇ ਦੱਸਦੇ ਹਾਂ ਜਿਸ ਦੇ ਬਿਨਾਂ ਤੁਹਾਡਾ ਸਰ ਨਹੀਂ ਸਕਦਾ। ਸਭ ਤੋਂ ਪਹਿਲਾਂ ਜ਼ਰੂਰੀ ਹੈ ਜ਼ਮੀਨ ਅਤੇ ਜਗ੍ਹਾ ਹੋਣੀ ਚਾਹੀਦੀ ਹੈ। ਇਸ ਨਾਲ ਐਜੂਕੇਸ਼ਨ ਨੌਲੇਜ ਹੈ। ਇਸ ਦੇ ਨਾਲ ਤੁਹਾਨੂੰ ਕ੍ਰਿਸ਼ੀ ਵਿਗਿਆਨ ਕੇਂਦਰ ਜਾਣਾ ਚਾਹੀਦਾ ਹੈ। ਹੁਣ ਅਸੀਂ ਤੁਹਾਨੂੰ ਵਪਾਰ ਦੇ ਸਟੈਟਿਕਸ ਬਾਰੇ ਦੱਸਦੇ ਹਾਂ। ਇਸ ਨੂੰ ਅਸੀਂ ਪ੍ਰੈਜੈਂਟੇਸ਼ਨ ਦੇ ਨਾਲ ਸਾਬਿਤ ਕਰਾਂਗੇ। ਅਸੀਂ YouTube ਤੇ ਨਵੇਂ ਹਾਂ, ਇਸ ਲਈ ਕਿਰਪਾ ਕਰਕੇ ਸਾਡਾ ਚੈਨਲ ਸਬਸਕ੍ਰਾਈਬ ਅਤੇ ਵੱਧ ਤੋਂ ਵੱਧ ਸ਼ੇਅਰ ਕਰੋ ਜੀ, ਤਾਂ ਜੋ ਪੰਜਾਬੀ ਵਿੱਚ ਅਸੀਂ ਨਵੇਂ ਲਿਟਰਲ ਥਿੰਕਿੰਗ ਨਾਲ ਬਿਜ਼ਨਸ ਆਈਡੀਆਜ਼ ਲੈ ਕੇ ਆਈਏ। ਇਹ ਡੈਰੀ ਫਾਰਮਿੰਗ ਦਾ ਵਿੱਤੀ ਅਧਿਐਨ ਹੈ। ਤੁਸੀਂ ਇਹ ਬਿਜ਼ਨਸ ਥੋੜੇ ਪਸ਼ੂਆਂ ਤੋਂ ਸ਼ੁਰੂ ਕਰਨਾ ਹੈ। ਪਸ਼ੂ ਆਪਣੇ ਆਪ ਵਧੀ ਜਾਣਗੇ। ਇਸ ਦੇ ਨਾਲ ਲੋਨ ਦਾ ਰਿਸਕ ਵੀ ਘਟੇਗਾ। ਮੰਨ ਲਓ ਸਾਡੇ ਕੋਲ 4 ਮੱਝਾਂ ਹਨ। ਹਰੇਕ ਮੱਝ 15 ਲੀਟਰ ਦੁੱਧ ਇੱਕ ਦਿਨ ਵਿੱਚ ਦਿੰਦੀ ਹੈ। ਇਸ ਤਰ੍ਹਾਂ ਇਹ ਸਾਰੀਆਂ ਮੱਝਾਂ ਦਾ ਦੁੱਧ 60 ਲੀਟਰ ਹੋ ਜਾਂਦਾ ਹੈ ਅਤੇ 60 ਲੀਟਰ ਦੁੱਧ ਔਸਤ 55 ਰੁਪਏ ਦੇ ਹਿਸਾਬ ਨਾਲ 3300 ਰੁਪਏ ਪ੍ਰਤੀ ਦਿਨ ਦਾ ਹੋ ਜਾਂਦਾ ਹੈ। ਇਸ ਨਾਲ ਕੁੱਲ ਮੁਨਾਫਾ 99,000 ਰੁਪਏ ਪ੍ਰਤੀ ਮਹੀਨਾ ਹੋ ਜਾਂਦਾ ਹੈ। ਯਾਦ ਰੱਖਣ ਯੋਗ ਗੱਲ ਇਹ ਹੈ ਜ਼ਿਆਦਾ ਦੁੱਧ ਲੈਣ ਲਈ ਕਿ ਸਾਨੂੰ AI ਮਹਿੰਗੀ ਕਰਾਉਣੀ ਚਾਹੀਦੀ ਹੈ। ਇਸ ਦੇ ਨਾਲ ਹੀ ਖਰਚਾ ਦੇਖ ਸਕਦੇ ਹਾਂ। ਇਸ ਵਿੱਚ ਅਸੀਂ ਸ਼ੈੱਡ ਨਹੀਂ ਐਡ ਕੀਤਾ ਕਿਉਂਕਿ ਮੱਝਾਂ ਦਰਖਤਾਂ ਦੇ ਛਾਵੇਂ ਵੀ ਆਸਾਨੀ ਨਾਲ ਬੈਠ ਸਕਦੀਆਂ ਹਨ। ਇਸ ਦੇ ਨਾਲ ਹੀ ਅਸੀਂ ਪਹਿਲੇ ਸਾਲ ਦੇ ਮੱਝਾਂ ਦੇ ਕਾਫ ਦਾ ਖਰਚਾ ਨਹੀਂ ਜੋੜਿਆ। ਉਹ ਇਸ ਖਰਚੇ ਵਿੱਚ ਹੀ ਪਲ ਕੇ ਸਾਨੂੰ ਅੱਗੇ ਚੰਗੀ ਪੈਦਾਵਾਰ ਦੇ ਸਕਦੇ ਹਨ। ਇਸ ਤਰ੍ਹਾਂ ਸ਼ੁੱਧ ਆਮਦਨ ਮਹੀਨਾਵਾਰ 80,200 ਰੁਪਏ ਦੀ ਹੋ ਜਾਂਦੀ ਹੈ। ਅੰਦਾਜ਼ਨ ਜੇਕਰ ਮੱਝਾਂ ਔਸਤ 8 ਮਹੀਨੇ ਦੁੱਧ ਦਿੰਦੀਆਂ ਹਨ ਤਾਂ 5,41,600 ਰੁਪਏ ਦੀ ਸ਼ੁੱਧ ਆਮਦਨ ਪ੍ਰਾਪਤ ਹੁੰਦੀ ਹੈ। ਜੇ ਇਸ ਵਿੱਚੋਂ ਹੋਰ ਵੀ ਖਰਚਾ ਕੱਢ ਦਈਏ ਤਾਂ 5 ਲੱਖ ਤੱਕ ਵੀ ਆਮਦਨ ਪ੍ਰਾਪਤ ਹੋ ਸਕਦੀ ਹੈ। ਸੋ ਇਸ ਤਰ੍ਹਾਂ ਅਸੀਂ ਦੇਖਦੇ ਹਾਂ ਕਿ ਡੈਰੀ ਫਾਰਮਿੰਗ ਤੋਂ ਅਸੀਂ ਕਿਵੇਂ ਬੇਅੰਤ ਪੈਸੇ ਬਣਾ ਸਕਦੇ ਹਾਂ। ਇਸ ਦੇ ਨਾਲ ਹੀ ਸਾਨੂੰ ਵੱਡਾ ਮੁਨਾਫਾ ਗੋਬਰ ਗੈਸ ਪਲਾਂਟ ਤੋਂ ਹੋ ਸਕਦਾ ਹੈ। ਡੈਰੀ ਫਾਰਮਿੰਗ ਦੇ ਮੁਨਾਫੇ। ਇਸ ਦੇ ਨਾਲ ਗੋਬਰ ਗੈਸ ਪਲਾਂਟ ਲਗਾ ਸਕਦੇ ਹਾਂ, ਕੁਦਰਤੀ ਖਾਦ ਬਣਾ ਸਕਦੇ ਹਾਂ, ਗੋਬਰ ਗੈਸ ਪਲਾਂਟ ਤੋਂ ਬਿਜਲੀ ਵੀ ਉਤਪੰਨ ਕਰ ਸਕਦੇ ਹਾਂ ਤੇ ਗੋਬਰ ਗੈਸ ਪਲਾਂਟ ਤੋਂ ਮਕੈਨੀਕਲ ਊਰਜਾ ਵੀ ਉਤਪੰਨ ਕੀਤੀ ਜਾ ਸਕਦੀ ਹੈ। ਤੇ ਇਸ ਡੈਰੀ ਫਾਰਮਿੰਗ ਦੇ ਨਾਲ ਅਸੀਂ ਇੱਕ ਸਿਹਤਮੰਦ ਸਮਾਜ ਸਿਰਜ ਸਕਦੇ ਹਾਂ। ਅਸੀਂ ਦਾਅਵਾ ਕਰਦੇ ਹਾਂ ਕਿ ਇਸ ਦੇ ਨਾਲ ਤੁਹਾਨੂੰ ਕੁਝ ਕੁ ਮਹੀਨਿਆਂ ਤੋਂ ਬਾਅਦ ਫਾਈਨੈਂਸ਼ੀਅਲ ਦਿੱਕਤਾਂ ਦੂਰ ਹੋ ਜਾਣਗੀਆਂ। ਹਾਂਜੀ, ਜਲਦੀ ਹਾਜ਼ਰ ਹੋਵਾਂਗੇ ਇੱਕ ਹੋਰ ਆਊਟ ਆਫ ਬਾਕਸ ਪਲਾਨ ਨਾਲ। ਤਦ ਤੱਕ ਦੀ ਦਿਓ ਇਜਾਜ਼ਤ। ਧੰਨਵਾਦ। ਸਤਿ ਸ਼੍ਰੀ ਅਕਾਲ।